ਨਸ਼ਿਆਂ ਤੋਂ ਰਹੇ ਦੂਰ ਜਵਾਨੀ, ਹੋਵੇ ਨੂਰੋ ਨੂਰ ਜਵਾਨੀ, ਅੰਦਰੋਂ ਬਾਹਰੋਂ ਤਨ ਮਨ ਸਭ ਦਾ ਹੋ ਪਾਕ ਪਵਿੱਤਰ ਜਾਵੇ, ਐਸਾ ਕਰੀਏ ਯੋਗ ਕਿ ਜਿਹੜਾ ਰੋਗ ਨੂੰ ਦੂਰ ਪਹੁੰਚਾਵੇ। ਦੇਸ਼ ਵਿਦੇਸ਼ 'ਚ ਵੱਸਦੇ ਹੋਏ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਜਾਣੀ ਕਿ ਸੁਖਦੀਪ ਦੂਸਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਅੱਜ ਗੱਲ ਕਰ ਰਹੇ ਹਾਂ ਯੋਗ ਦੀ, ਜਾਣੀ ਕਿ ਆਪਣੇ ਆਪ ਨੂੰ ਫਿੱਟ ਤੰਦਰੁਸਤ ਰੱਖਣ ਦੀ। ਸੋ ਆਪਣੇ ਆਪ ਨੂੰ ਤੰਦਰੁਸਤ ਰੱਖਣ ਦੇ ਲਈ ਸਭ ਤੋਂ ਪਹਿਲਾਂ ਜਿਹੜੀ ਅਸੀਂ ਗੱਲ ਕਰਦੇ ਹਾਂ ਉਹ ਹੈ ਸਭ ਤੋਂ ਜ਼ਰੂਰੀ ਡਾਇਟ। ਡਾਇਟ ਸਾਡੀ ਜਿੰਨੀ ਵੀ ਹੋਣੀ ਚਾਹੀਦੀ ਹੈ ਉਹ ਨੈਚੁਰਲ ਹੋਵੇ ਤਾਂ ਜ਼ਿਆਦਾ ਵਧੀਆ, ਜਿਵੇਂ ਕਿ ਅੰਕੁਰਿਤ ਦਾਲਾਂ, ਫਲ ਫਰੂਟਸ ਜਾਂ ਸਾਡਾ ਘਰ ਦਾ ਬਣਿਆ ਹੋਇਆ ਭੋਜਨ, ਜੋ ਜਿਸ ਨੂੰ ਸਾਨੂੰ ਪਹਿਲ ਦੇਣੀ ਚਾਹੀਦੀ ਹੈ। ਸੋ ਜਿੰਨਾ ਹੋ ਸਕੇ ਆਇਲੀ ਫੂਡ, ਜੰਕ ਫੂਡ, ਬਾਸੀ ਭੋਜਨ ਜਾਂ ਬਾਹਰ ਦੇ ਖਾਣੇ ਨੂੰ ਜਿੰਨਾ ਅਸੀਂ ਪਰਹੇਜ਼ ਕਰ ਸਕੀਏ ਪਰਹੇਜ਼ ਕਰਨਾ ਚਾਹੀਦਾ। ਸੋ ਦੂਜੀ ਗੱਲ ਕਰਦੇ ਹਾਂ ਦੋਸਤੋ ਸਲੀਪਿੰਗ ਪੈਟਰਨ ਦੀ। ਸੋ ਦੋਸਤੋ, ਸਾਡਾ ਜਿਹੜਾ ਸਲੀਪਿੰਗ ਪੈਟਰਨ ਹੈ, ਘੱਟੋ ਘੱਟ ਸਾਡੀ 8 ਘੰਟੇ ਦੀ ਨੀਂਦ ਜ਼ਰੂਰੀ ਹੈ, ਪਰ ਫਿਰ ਵੀ ਅਸੀਂ ਕਈ ਕਾਰਨਾਂ ਕਰਕੇ, ਜਿਵੇਂ ਕਿ ਅਸੀਂ ਵਿਦੇਸ਼ 'ਚ ਰਹਿ ਰਹੇ ਹਾਂ, ਸੋ ਇੰਨਾ ਅਸੀਂ ਟਾਈਮ ਨਹੀਂ ਕੱਢ ਪਾਉਂਦੇ, ਮਤਲਬ ਓਵਰ ਟਾਈਮ ਵੀ ਹੁੰਦਾ, ਸੋ ਅਸੀਂ ਕੰਮ ਦੀ ਵਜ੍ਹਾ ਨਾਲ। ਸੋ ਇਸ ਨੀਂਦ ਨੂੰ, ਮਤਲਬ ਜਿੰਨੇ ਅਸੀਂ ਘੱਟ ਸਮੇਂ ਦੇ ਵਿੱਚ ਵਧੀਆ ਨੀਂਦ ਲੈਣ ਦੇ ਲਈ, ਜਿੰਨਾ ਇੱਕ ਬਹੁਤ ਹੀ ਵਧੀਆ ਜਿਹੜਾ ਉਪਾਅ ਮੈਂ ਤੁਹਾਨੂੰ ਇੱਥੇ ਦੱਸਣ ਲੱਗਿਆ ਯੋਗ ਦੇ ਮਾਧਿਅਮ ਰਾਹੀਂ, ਕਿ ਤੁਸੀਂ ਰਾਤ ਨੂੰ ਇਹ ਨਹੀਂ ਸੋਚਣਾ, ਮਤਲਬ ਦਿਨ 'ਚ ਅਸੀਂ ਜੋ ਕੰਮ ਕੀਤੇ ਹਾਂ ਜਾਂ ਕੋਈ ਵੀ ਮਤਲਬ ਟੈਨਸ਼ਨ ਲੈ ਕੇ ਜਾਂ ਸਟ੍ਰੈਸ ਲੈ ਕੇ ਰਾਤ ਨੂੰ ਨਹੀਂ ਸੋਣਾ। ਤੁਸੀਂ ਰਾਤ ਨੂੰ ਸੌਣ ਦਾ ਇੱਕ ਬਹੁਤ ਹੀ ਵਧੀਆ ਤਰੀਕਾ, ਜਿਵੇਂ ਕਿ ਤੁਸੀਂ ਲੇਟ ਜਾਂਦੇ ਹੋ, ਲੇਟ ਕੇ ਪੂਰਾ ਆਪਣੇ ਹੱਥਾਂ ਨੂੰ ਉੱਪਰ ਖੁੱਲ੍ਹੇ ਅਸਮਾਨ ਵੱਲ ਛੱਡ ਕੇ ਆਪਣੀ ਜਿਹੜੀ ਤੁਸੀਂ ਸਾਹ ਲੈ ਰਹੇ ਹੋ ਉਸ ਸਾਹ ਨੂੰ ਦੇਖਦੇ ਰਹਿਣਾ, ਵਾਚ ਕਰਨਾ ਆਪਣੇ ਮਨ ਦੀਆਂ ਅੱਖਾਂ ਨਾਲ, ਉਸ ਸਾਹ ਨੂੰ ਵਾਚ ਕਰਨਾ ਜੋ ਤੁਸੀਂ ਸਾਹ ਲੈ ਰਹੇ ਹੋ, ਪੂਰਾ ਧਿਆਨ ਆਪਣੇ ਸਾਹ ਦੇ ਉੱਪਰ, ਪੂਰੇ ਸਰੀਰ ਨੂੰ ਪਹਿਲਾਂ ਢਿੱਲਾ ਛੱਡ ਦੇਣਾ ਅਤੇ ਫਿਰ ਪੂਰਾ ਧਿਆਨ ਤੁਹਾਡੇ ਸਾਹ ਦੇ ਉੱਪਰ, ਜੋ ਤੁਹਾਡੀ ਬਰੀਥ ਹੈ ਕਿ ਉਹ ਬਰੀਥ ਆ ਰਹੀ ਹੈ ਜਾ ਰਹੀ ਹੈ, ਆ ਰਹੀ ਹੈ ਜਾ ਰਹੀ ਹੈ, ਪ੍ਰੋਪਰ ਤੁਸੀਂ ਉਸ ਬਰੀਥ ਨੂੰ ਦੇਖਦੇ ਰਹਿਣਾ ਅਤੇ ਤੁਹਾਡਾ ਪੂਰਾ ਧਿਆਨ ਉਸ ਬਰੀਥ ਦੇ ਉੱਪਰ, ਤੁਹਾਡੇ ਸਾਹ ਦੇ ਉੱਪਰ ਹੋਣਾ ਚਾਹੀਦਾ ਅਤੇ ਆਪਣੇ ਮਨ ਦੀਆਂ ਅੱਖਾਂ ਨਾਲ ਉਸ ਸਾਹ ਨੂੰ ਤੁਸੀਂ ਦੇਖਣਾ ਹੈ ਅਤੇ ਦੇਖਣ ਤੋਂ ਬਾਅਦ ਜਦੋਂ ਤੁਸੀਂ ਸਾਹ ਅੰਦਰ ਭਰਦੇ ਹੋ ਅਤੇ ਬਾਹਰ ਛੱਡਦੇ ਹੋ ਉਸਨੂੰ ਕਾਊਂਟ ਕਰਨਾ। ਜਿਵੇਂ ਤੁਸੀਂ ਸਾਹ ਅੰਦਰ ਭਰਿਆ 27, ਸਾਹ ਨੂੰ ਬਾਹਰ ਛੱਡਿਆ 27, ਫਿਰ ਤੋਂ ਸਾਹ ਨੂੰ ਅੰਦਰ ਭਰਿਆ 26, ਸਾਹ ਨੂੰ ਬਾਹਰ ਛੱਡਿਆ 26। ਇਸ ਤਰ੍ਹਾਂ ਤੁਸੀਂ 27 ਤੋਂ 1 ਤੱਕ ਉਲਟੀ ਕਾਊਂਟਿੰਗ ਕਰਨੀ ਹੈ। ਇਸ ਤਰ੍ਹਾਂ ਤੁਸੀਂ ਕਰੋਗੇ ਤੁਹਾਡਾ ਜਿਹੜਾ ਦਿਮਾਗ ਹੈ, ਤੁਹਾਡਾ ਮਾਇੰਡ ਹੈ, ਉਹ 0 ਹੋ ਜਾਏਗਾ। ਜੇ ਤੁਸੀਂ ਦੇਖਿਆ ਹੋਵੇਗਾ ਤਾਂ ਜਿਵੇਂ ਅਸੀਂ ਦੇਖਦੇ ਹਾਂ ਕਿ ਜਦੋਂ ਬੱਚਾ ਪੈਦਾ ਹੁੰਦਾ, ਬੱਚਾ ਪੈਦਾ ਹੋਣ ਤੋਂ ਲੈ ਕੇ ਜਦੋਂ ਤੱਕ ਇਨਸਾਨ ਇਸ ਦੁਨੀਆ ਤੋਂ ਨਹੀਂ ਜਾਂਦਾ ਉਦੋਂ ਤੱਕ ਉਹਦਾ ਦਿਮਾਗ ਜਿਹੜਾ ਹੈਗਾ ਉਹ ਕਦੇ ਉਹਨੂੰ ਰੈਸਟ ਨਹੀਂ ਮਿਲਦਾ। ਜੇ ਤੁਸੀਂ ਆਪਣੇ ਦਿਮਾਗ ਨੂੰ ਕੁਝ ਸੈਕਿੰਡ ਦੇ ਲਈ ਵੀ ਰੈਸਟ ਦੇ ਪਾਉਂਦੇ ਹੋ ਤਾਂ ਸੋਚੋ ਤੁਹਾਡਾ ਦਿਮਾਗ ਕਿੰਨਾ ਜ਼ਿਆਦਾ ਤੁਸੀਂ ਆਪਣੇ ਦਿਮਾਗ ਤੋਂ ਕੰਮ ਲੈ ਸਕਦੇ ਹੈ। ਸੋ ਆਪਣੇ ਦਿਮਾਗ ਨੂੰ ਰੈਸਟ ਦੇਣ ਲਈ, ਸੋ ਤੁਸੀਂ ਰਾਤ ਨੂੰ 27 ਤੋਂ 1 ਤੱਕ ਕਾਊਂਟਿੰਗ ਜ਼ਰੂਰ ਕਰਨੀ ਹੈ ਜੀ, ਠੀਕ ਹੈ ਜੀ। ਸੋ ਇਸ ਤੋਂ ਜਿਹੜੀ ਅਗਲੀ ਗੱਲ ਅਸੀਂ ਕਰਦੇ ਹਾਂ ਯੋਗ ਦੀ। ਸੋ ਯੋਗ ਜਿਵੇਂ ਕਿ ਅਸੀਂ ਸ਼ੁਰੂ ਕਰਨ ਲੱਗੇ ਹਾਂ, ਸ਼ੁਰੂ ਕਰਦੇ ਹਾਂ ਤਾਂ ਅਸੀਂ ਬਹੁਤ ਸਾਰੇ ਲੋਕਾਂ ਨੂੰ ਦੇਖਦੇ ਹਾਂ ਕਿ ਲੋਕਾਂ ਨੇ ਕੰਨਾਂ ਦੇ ਵਿੱਚ, ਫਰੈਂਡਸ ਨੇ ਹੈੱਡਫੋਨ ਲਗਾਏ ਹੁੰਦੇ ਆ, ਹੈੱਡਫੋਨ ਲਗਾ ਕੇ ਗਾਣੇ ਲਗਾ ਕੇ ਹੈ ਨਾ ਤਾਂ ਯੋਗ ਕਰਦੇ ਹਾਂ। ਉਹ ਯੋਗ ਕਰਨ ਦਾ ਕੋਈ ਫਾਇਦਾ ਨਹੀਂ ਹੈ, ਉਹ ਯੋਗ ਨਹੀਂ, ਉਹ ਐਕਸਰਸਾਈਜ਼ ਹੋਵੇ। ਸੋ ਯੋਗ ਕੋਈ ਐਕਸਰਸਾਈਜ਼ ਨਹੀਂ ਹੈ, ਯੋਗ ਤੁਹਾਡੇ ਮਨ ਲਈ, ਤਨ ਲਈ, ਆਤਮਾ ਲਈ, ਮਤਲਬ ਤਿੰਨਾਂ ਲਈ ਜਿਹੜਾ ਇਹ ਕੰਮ ਕਰਦਾ ਹੈ। ਤੁਹਾਡੀ ਪੂਰੀ ਮਤਲਬ ਹੈ ਨਾ ਫਿਜ਼ੀਕਲੀ, ਮੈਂਟਲੀ ਅਤੇ ਸਪਿਰਿਚੁਅਲ ਜਿਹੜਾ ਕੰਮ ਕਰਦਾ ਉਹ ਯੋਗ ਹੈ।
ਸੋ ਯੋਗ ਨੂੰ ਕਦੇ ਵੀ ਤੁਸੀਂ ਮਿਊਜ਼ਿਕ ਲਗਾ ਕੇ ਮਤਲਬ ਸੌਂਗ ਲਗਾ ਕੇ ਨਹੀਂ ਕਰਨਾ। ਸੋ ਕਈ ਵਾਰ ਮੈਂ ਦੇਖਦਾ ਹਾਂ ਕਿ ਬਹੁਤ ਸਾਰੀਆਂ ਮਾਤਾਵਾਂ ਭੈਣਾਂ ਕੁਕਿੰਗ ਕਰਦੇ ਹੋਏ ਯੋਗ ਕਰਦੀਆਂ, ਜਿਵੇਂ ਕਿ ਗੈਸ ਦੇ ਉੱਪਰ ਕੋਈ ਦੁੱਧ ਰੱਖਤਾ ਜਾਂ ਫਿਰ ਕੋਈ ਸਬਜ਼ੀ ਰੱਖੀ ਹੈ, ਕਿੰਨੀਆਂ ਸੀਟੀਆਂ ਹੋ ਗਈਆਂ ਉੱਧਰ, ਕਿੰਨੀਆਂ ਸੀਟੀਆਂ ਹਜੇ ਬਚੀਆਂ ਬਾਕੀ ਹੈ। ਸੋ ਇਸ ਤਰ੍ਹਾਂ ਵੀ ਅਸੀਂ ਯੋਗ ਕਰਦੇ ਹਾਂ, ਸੋ ਸਾਡਾ ਜਿਹੜਾ ਧਿਆਨ ਹੁੰਦਾ ਉਹ ਸਾਡਾ ਕੁਕਿੰਗ ਵੱਲ ਹੁੰਦਾ, ਯੋਗ ਵੱਲ ਬਿਲਕੁਲ ਧਿਆਨ ਨਹੀਂ ਹੁੰਦਾ। ਸੋ ਘੱਟੋ ਘੱਟ ਅੱਧਾ ਘੰਟਾ ਤੁਸੀਂ ਆਪਣੇ ਲਈ ਕੱਢੋ, ਆਪਣੇ ਲਈ ਕੱਢ ਕੇ ਤੁਸੀਂ ਪੂਰਾ ਦਿਨ ਅਸੀਂ ਦੂਜਿਆਂ ਲਈ ਜਾਂ ਆਪਣੇ ਕੰਮ ਲਈ ਕੱਢ ਸਕਦੇ ਹਾਂ। ਕਿਉਂਕਿ ਜਿਵੇਂ ਅਸੀਂ ਦੇਖਦੇ ਹਾਂ, ਅਸੀਂ ਸਾਰਾ ਦਿਨ ਟੁਕੜਿਆਂ 'ਚ ਵੰਡੇ ਰਹਿੰਦੇ ਹਾਂ। ਸਾਡਾ ਕੁਝ ਸਮਾਂ ਸਾਡੇ ਪਰਿਵਾਰ ਲਈ ਹੁੰਦਾ, ਦੋਸਤਾਂ ਲਈ ਹੁੰਦਾ, ਰਿਸ਼ਤੇਦਾਰਾਂ ਲਈ ਹੁੰਦਾ, ਮਿੱਤਰਾਂ ਲਈ ਹੁੰਦਾ, ਵਪਾਰ ਲਈ ਹੁੰਦਾ। ਸੋ ਇਸ ਤਰ੍ਹਾਂ ਸਾਡਾ ਜਿਹੜਾ ਸਮਾਂ ਉਹ ਵੰਡਿਆ ਰਹਿੰਦਾ। ਜੇਕਰ ਅਸੀਂ ਸਵੇਰੇ ਆਪਣੇ ਆਪ ਨੂੰ ਇੱਕ ਕਰ ਲੈਂਦੇ ਹਾਂ ਤਾਂ ਉਹਨਾਂ ਸਾਰਿਆਂ ਨੂੰ ਅਸੀਂ ਆਪਣਾ ਸਮਾਂ ਦੇ ਸਕਦੇ ਹਾਂ। ਨਹੀਂ, ਅਸੀਂ ਉਹਨਾਂ ਸਾਰਿਆਂ ਦੇ ਨਾਲ ਹੋ ਕੇ ਵੀ ਨਹੀਂ ਹੁੰਦੇ, ਕਿਉਂਕਿ ਸਾਡਾ ਕੌਨਸਨਟ੍ਰੇਟ ਨਹੀਂ ਬਣ ਪਾਉਂਦਾ, ਸਾਡਾ ਧਿਆਨ ਕਿਤੇ ਹੋਰ ਹੁੰਦਾ, ਅਸੀਂ ਫਿਜ਼ੀਕਲੀ ਉੱਥੇ ਹੁੰਦੇ। ਸੋ ਜੇਕਰ ਤੁਸੀਂ ਫਿਜ਼ੀਕਲੀ ਅਤੇ ਮੈਂਟਲੀ ਉੱਥੇ ਹੋਣਾ ਚਾਹੁੰਦੇ ਹੋ ਤਾਂ ਸਵੇਰੇ ਅੱਧਾ ਘੰਟਾ ਯੋਗ ਨੂੰ ਦੇ ਕੇ, ਆਪਣੇ ਆਪ ਨੂੰ ਦੇ ਕੇ ਇੱਕ ਕਰ ਲਵੋ। ਫਿਰ ਤੁਸੀਂ ਕੋਈ ਵੀ ਕੰਮ ਕਰੋ ਅਤੇ ਤੁਹਾਨੂੰ ਉਸ ਕੰਮ ਦੇ ਵਿੱਚ ਸਫਲਤਾ ਵੀ ਹਾਸਲ ਹੋਏਗੀ, ਤੁਹਾਨੂੰ ਆਨੰਦ ਵੀ ਆਏਗਾ, ਜ਼ਿੰਦਗੀ ਜਿਉਣ ਦਾ ਮਜ਼ਾ ਵੀ ਆਏਗਾ। ਦੋਸਤੋ, ਆਪਕੋ ਹਮਾਰਾ ਵੀਡੀਓ ਕੈਸਾ ਲਗਾ ਪਲੀਜ਼ ਲਾਈਕ ਕਮੈਂਟਸ ਕਰਕੇ ਜ਼ਰੂਰ ਬਤਾਏ। ਅੱਛਾ ਲਗਾ ਤੋ ਫਰੈਂਡਸ ਕੇ ਸਾਥ ਸ਼ੇਅਰ ਕੀਜੀਏ, ਔਰ ਐਸੀ ਹੈਲਥ ਵੀਡੀਓ ਸਬਸੇ ਪਹਿਲੇ ਪਾਣੇ ਕੇ ਲੀਏ ਯੂਟਿਊਬ ਚੈਨਲ SL TV ਕੋ ਸਬਸਕ੍ਰਾਈਬ ਕੀਜੀਏ ਔਰ ਬੈਲ ਕਾ ਆਇਕਨ ਦਬਾਏ।